Yeah, no, I want it. It's hard to remember. गुरु घरां दे सेवादारां 40-40, 45-45 साल जिन्हां नाल सेवा कीती है। किहड़े किहड़े गुरुद्वारा साहब सेवा कीती है? नानकवाड़ा साहब उत्तराखंड, आनंदपुर साहब, चमकौर साहब, होर फिर वापस रखण हुआ मेरा आनंदपुर साहब जी संत वापस रखण ने आनंदपुर साहब वाले। अच्छा, उत्थे भी कीती सारे ने? हाँ जी, उही घरों ला के आए अपने। वाहिगुरू, सानू इस दे विच सेवा सहयोग की लोड़ है, तुहाडे साथ की लोड़ है। सो हमेशा तुम्हें बेनती करते हैं, वाहिगुरु ये सानू लोड़ है, जरूर असी अपने आप नू सांभीए। इंटेस्टाइन दे विच ब्लॉकेज सीगी इन्हां दे, वो ऑब्सट्रक्शन तां रिमूव कर दित्ती गई है। रोज़ का खर्चा 2,200 रुपये तक बैग लगता है, वो हैगा। ਉਹ ਸਭ ਠੀਕ ਹੈ, ਇੱਜ਼ਤ ਮਾਣ ਮਿਲਦਾ, ਵਧੂ ਮਿਲਦਾ, ਹੈ ਨਾ। ਆਪਣਾ ਦੇਖੋ, ਖੂਹ ਦੀ ਆਵਾਜ਼ ਆ, ਖੂਹ ਦੇ ਕਹੂੰਗੇ ਵਾਹਿਗੁਰੂ ਜੀ, ਵਾਹਿਗੁਰੂ ਆਉਣਾ, ਉਹ ਕਹੂੰਗਾ ਉਹ ਆਉਣੀ ਆ। ਅਤੇ ਦੇਖੋ, ਇਹ ਆਪਣੀ ਜ਼ੁਬਾਨ ਹੈ, ਜਿੱਥੇ ਮਰਜ਼ੀ ਬੈਠ ਕੇ ਰੋਟੀ ਖਾ ਲਓ। ਮੰਮੀ, ਤੁਹਾਨੂੰ ਬਾਪੂ ਜੀ ਤੋਂ ਬਿਨਾਂ ਕੋਈ ਨਹੀਂ ਬੋਲਦਾ ਨਾ, ਸਭ ਇੱਜ਼ਤ ਮਾਣ ਨਾਲ ਬੋਲਦਾ। ਹਾਂਜੀ, ਜ਼ੁਬਾਨ ਵੀ ਕਰੋ ਬਣ ਜਾ ਰਹੇ ਹੋ, ਵੱਖਰ ਦਸੋ ਹਾਰ ਕੈਸੀ ਵਸਤੂ ਸਕਦੇ ਵੈਸੂ ਨਹੀਂ ਬਣਾ, ਅੱਗੇ ਸਾਹ ਸੁਣ ਹੈ ਵੈਸੂ ਵਸਤ ਸੁਹਾਰ ਭਾਈ ਦੇ ਰਾਮ ਕਹੋ ਸੁਤਲਾ ਹੈ ਰਹਾਓ। ਜਿੰਨਾ ਦਾ ਅਸਰ ਸੱਚ ਹੈ ਕਿਉਂ ਦਿੰਨਾ ਸੁੱਖ ਹੋਏ, ਖੁਲਤੇ ਵੰਗ ਬਣੀ ਜੇ ਤਨ ਮਨ ਖੁਲਤਾ ਹੋਏ, ਫਾਹੀ ਸੱਤ ਮਰ ਗਈ ਨਾ ਦੁੱਖ ਪਤੇ ਜ਼ਿਆਦਾ ਤਾਂ ਨਾ ਪੁੱਤ ਹੈ, ਖੋਲ ਨਾ ਸਿਰ ਹੋਏ ਖੁਲਤੇ ਖੋਲ ਕਮਾਉਣਾ ਆਏ ਗਿਆ ਪੁੱਤ ਹੋਏ, ਨਾਨਕ ਮਨ ਸਮਝਾਈਏ ਗੁਰ ਕੇ ਸ਼ਬਦ ਸਦਾ ਰਾਮ ਨਾਮ ਰੰਗ ਰੱਖਿਆ ਭਾਰ ਨਾ ਭਾਰਤ ਨਾ ਹਰ ਜਪਦਾ ਅਗਰ ਮੈਂ ਹਰ ਮਨ ਧਿਆਨ ਰੱਖ ਸਮਝ ਕਰਾ ਹੋਣੀ ਵਾਹਿਗੁਰੂ। ਹਾਂ, ਮਨ ਖੁਸ਼ ਕਰਤਾ। ਹਾਂ ਭੈਣੇ, ਦੇਖ ਲਓ ਤੁਸੀਂ ਨਾਲ ਨਾਲ ਸੇਵਾ ਨਾਲ ਨਾਲ ਬਾਣੀ ਸੁਣੀ ਜਾਂਦੇ ਵਾ, ਹੋ ਨਾ ਪੱਗਾਂ ਵਾਲੇ। 45 ਸਾਲ ਚਮਕੌਰ ਸਾਹਿਬ ਖਾਸ ਕਰ ਇਤਿਹਾਸਿਕ ਗੁਰਦੁਆਰੇ 'ਚ ਸੇਵਾ ਕੀਤੀ ਹੈ? ਹਾਂ, 45 ਸਾਲ ਕੀ 40 ਸਾਲ? 40-45 ਸਾਹਿਬ ਆਨੰਦਪੁਰ ਸਾਹਿਬ, ਚਮਕੌਰ ਸਾਹਿਬ, ਗੁਰੂ ਘਰਾਂ 'ਚ ਸੇਵਾ ਕੀਤੀ ਹੈ। ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ, ਇਹ ਇੱਕ ਬੜੀ ਮੰਤਪਾਕੀ ਚੀਜ਼ ਲੱਗਦੀ ਹੈ। ਡੈਸਟੀਟਿਊਟ ਸਿੱਟਤਾ ਜਦ ਬੰਦਾ ਕੰਮ ਦਾ ਨਹੀਂ ਰਿਹਾ। ਹਾਂ, ਚਲੋ, ਅਕਾਲ ਪੁਰਖ ਨੇ ਸਾਨੂੰ ਸੇਵਾ ਲਾਈ, ਅਸੀਂ ਜ਼ਰੂਰ ਕਰਾਂਗੇ। ਇੱਦਾਂ ਦੇ ਬਹੁਤ ਸਾਰੇ ਡੈਸਟੀਟਿਊਟ ਪੇਸ਼ੈਂਟ ਦੀ ਸੇਵਾ ਸਹਿਯੋਗ 'ਚ ਤੁਹਾਡੀ ਸੰਗਤ ਜੀ, ਤੁਹਾਡੀ ਸਾਥ ਦੀ ਲੋੜ ਹੈ। ਇਸਦੇ ਰੋਜ਼ 2,000 ਰੁਪਏ ਦਾ ਖਰਚਾ ਹੈ, ਰੋਜ਼ 22,000 ਰੁਪੀਸ ਪਰ ਡੇ ਦਾ ਖਰਚਾ ਹੈ। ਸਾਨੂੰ ਸੇਵਾ ਦੀ ਸਹਿਯੋਗ ਤੁਹਾਡੇ ਨਾਲ ਚਾਹੀਦਾ। ਜੇ ਹੋ ਸਕੇ ਪਲੀਜ਼ ਸਾਨੂੰ ਕਾਲ ਕਰੋ ਸੇਵਾ ਦੇ ਵਿੱਚ, 98-141-19-214, 9814-119-214। ਵਾਹਿਗੁਰੂ। ਇਸ ਤਰ੍ਹਾਂ ਰਾਮ ਸਿੰਘ ਜੀ ਕਿੱਥੋਂ ਸੀਗੇ? ਤਰਨ ਤਾਰਨ ਤੋਂ? ਹਾਂ, ਕਿਹੜਾ ਪਿੰਡ ਸੀ ਤੁਹਾਡਾ? ਗੱਗੂ ਬੂਆ, ਤਰਨ ਤਾਰਨ ਤੋਂ। ਜਦ ਤੁਸੀਂ ਆਏ ਸੀ ਕਿੱਦਾਂ ਦੀ ਹਾਲਤ ਸੀ? ਜ਼ਿੰਦਾ ਲਾਸ਼, ਜੇ ਮੈਂ ਕਹਾਂ ਜ਼ਿੰਦਾ ਲਾਸ਼ ਸੀਗੇ? ਧੁੱਪ 'ਚ ਸਿੱਟੇ ਪਏ ਸੀ, ਕੋਈ ਪਾਣੀ ਵੀ ਨਹੀਂ ਪੁੱਛਦਾ ਸੀ? ਹੁਣ ਇੱਕ ਵਾਰੀ ਬੈਠਕ ਮਾਰ ਕੇ ਦਿਖਾ ਤੋ ਅਧਰੰਗ। ਹਾਂ, ਬੈਠਕ ਮਾਰ ਕੇ ਦਿਖਾ ਦਿਓ, ਪੂਰਾ ਸੈੱਟ ਹੈ, ਤੁਰ ਕੇ ਦਿਖਾਇਓ ਸੰਗਤ ਜੀ। ਇਹ ਹੋ ਰਿਹਾ, ਇਹ ਤੁਹਾਡੇ ਸਹਿਯੋਗ ਦੇ ਨਾਲ ਹੋ ਰਿਹਾ। ਬਹੁਤ ਹੀ ਵਧੀਆ, ਬਹੁਤ ਵਧੀਆ ਜੀ। ਹਾਂਜੀ ਠੀਕ ਹੈ ਵਾਹਿਗੁਰੂ। ਸੰਗਤ ਜੀ, ਇਹ ਸੇਵਾਵਾਂ ਸਾਰੀਆਂ ਚੱਲ ਰਹੀਆਂ। ਅੰਦਰ ਬਹੁਤ ਸਾਰੇ ਡੈਸਟੀਟਿਊਟ, ਸਮਾਜ ਤੋਂ ਠੁਕਰਾਏ ਹੋਏ, ਆਪਣੇ ਆਪ ਤੋਂ ਠੁਕਰਾਏ ਹੋਏ ਪੇਸ਼ੈਂਟਸ ਹੁੰਦੇ ਆ, ਬਹੁਤ ਤਰੀਕੇ ਨਾਲ, ਅਲੱਗ ਅਲੱਗ ਕਾਰਨ ਦੇ ਕਾਰਨ, ਬਟ ਤੁਹਾਡੇ ਸੇਵਾ ਸਹਿਯੋਗ ਦੀ ਲਗਾਤਾਰ ਲੋੜ ਹੈ। ਸੋ ਤਾਂ ਹੀ ਬੇਨਤੀਆਂ ਕਰਦੇ, ਜੇ ਹੋ ਸਕੇ ਤਾਂ ਪਲੀਜ਼ ਸਾਨੂੰ ਸਾਥ ਨਿਭਾਓ, ਇਹ ਬਹੁਤ ਜ਼ਰੂਰੀ ਆ।